ਹਾਂਜੀ ਫਿਰ ਲੱਗ ਗਿਆ ਪਤਾ। ਕੁਝ ਕੁ ਦਿਨ ਪਹਿਲਾਂ ਪੰਜਾਬ ਵਿੱਚੋਂ ਹਰੇਕ ਬੁਰਾਈ ਮੁਕਾਈ ਜਾ ਚੁੱਕੀ ਹੈ। ਨਹੀਂ ਜੇ ਪਤਾ ਤਾਂ ਦੱਸ ਦਿੰਦੇ ਹਾਂ। ਕਮਲ ਕੌਰ ਭਾਬੀ ਨਾਮ ਦਾ ਇੰਸਟਾਗ੍ਰਾਮ ਅਕਾਊਂਟ ਸੀ। ਠਰਕੀ ਜਿਹੀ ਵੀਡੀਓ ਪਾਉਂਦੀ ਸੀ। ਮੋਸਟਲੀ ਗੱਲਾਂ ਹੀ ਹੁੰਦੀਆਂ ਸਨ, ਸਮਝੋ ਸ਼ਬਦੀ ਸੌਫਟ ਪੌਰਨ ਕੰਟੈਂਟ ਸੀ। ਇੱਕ ਨਿਹੰਗ ਸਿੰਘ ਦਾ ਬਾਣਾ ਪਾ ਕੇ ਧਰਮ ਤੇ ਸੱਭਿਆਚਾਰ ਦੀ ਰੱਖਿਆ ਦਾ ਦਾਅਵਾ ਕਰਦੇ ਮਰਦ ਨੇ ਉਸ ਦਾ ਕਤਲ ਕਰ ਦਿੱਤਾ। ਆਖਿਰ ਸਮਾਜ ਵਿੱਚੋਂ ਅਸ਼ਲੀਲਤਾ ਮੁਕਾ ਦੇਣੀ ਹੈ। ਫੇਸਬੁੱਕ ਉੱਤੇ ਇਸ ਨੂੰ ਸੋਧਾ ਲਾਉਣਾ ਆ ਕੇ ਧਾਰਮਿਕ ਕਾਰਜ ਵੀ ਦੱਸਿਆ ਜਾ ਰਿਹਾ ਹੈ, ਪਰ ਨਾਲੇ ਕਈ ਇਸ ਨੂੰ ਸਿੱਖੀ ਦੀ ਦੁਰਵਰਤੋਂ, ਗੁੰਡਾਗਰਦੀ ਵੀ ਆਖ ਰਹੇ ਨੇ। ਸਰਕਾਰ ਨੇ ਮੁਕੱਦਮਾ ਵਗੈਰਾ ਕਰ ਲਿਆ ਹੈ, ਪਰ ਇਸ ਕਤਲ ਦੇ ਅਸਲ ਮਾਇਨਿਆਂ ਉੱਤੇ ਸਰਕਾਰ ਚੁੱਪ ਹੈ। ਸੋਸ਼ਲ ਮੀਡੀਆ ਉੱਤੇ ਇਸ ਬੰਦੇ ਨੂੰ ਮਿਲਦੀ ਇੰਨੀ ਸਪੋਰਟ ਉੱਤੇ ਵੀ ਚੁੱਪ ਹੈ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ 4 ਲੱਖ ਫਾਲੋਅਰ ਸੀ, ਸੋ ਖਬਰ ਬਹੁਤ ਵੱਡੀ ਬਣ ਗਈ। ਕਈ ਤਬਕਿਆਂ ਨੇ ਆਖਿਆ ਕਿ ਇਹ ਕੌਰ ਸ਼ਬਦ ਆਪਣੇ ਆਪ ਦੇ ਰੱਖੇ ਨਾਮ ਵਿੱਚ ਵਰਤ ਕੇ ਸਿੱਖੀ ਨੂੰ ਬਦਨਾਮ ਕਰ ਰਹੀ ਸੀ। ਵੈਸੇ ਕਹਿੰਦੇ ਕਿਸੇ ਵੇਲੇ ਆਰਕੈਸਟਰਾ ਡਾਂਸਰ ਸੀ, ਫਿਰ ਸੋਸ਼ਲ ਮੀਡੀਆ ਆਇਆ ਤਾਂ ਸਟੇਜ ਵਾਲਾ ਵਿਆਹਾਂ ਤੇ ਜਾ ਕੇ ਨੱਚਣ ਵਾਲਾ ਪੰਗਾ ਹੀ ਮੁੱਕ ਗਿਆ। ਇੰਸਟਾਗ੍ਰਾਮ ਹੀ ਸਟੇਜ ਸੀ। ਸਿੱਧਾ ਸੰਵਾਦ ਕਈ ਲੱਖਾਂ ਨਾਲ, ਬਜਾਏ ਕਿ ਸੰਵਾਦ ਸਿਰਫ ਉਹਨਾਂ ਨਾਲ ਜਿਹੜੇ ਵਿਆਹ ਤੇ ਸ਼ਗਨ ਦੇ ਕੇ ਲਾੜੇ ਲਾੜੀ ਨੂੰ ਵਧਾਈਆਂ ਦੇਣ ਘੱਟ, ਨੋਟ ਵਾਰ-ਵਾਰ ਕੇ ਆਰਕੈਸਟਰਾ ਵਾਲੀਆਂ ਕੁੜੀਆਂ ਦੇ ਹੱਥ ਫੜਨ, ਨੰਬਰ ਮੰਗਣ, ਲੱਕ ਮਿਣਨ ਵਿੱਚ ਜ਼ਿਆਦਾ ਇੰਟਰਸਟਿਡ ਹੁੰਦੇ ਨੇ। ਹੁਣ ਉਹਦਾ ਲੱਕ ਆਨਲਾਈਨ ਮਿਣਿਆ ਜਾ ਸਕਦਾ ਸੀ, ਮਿਣਿਆ ਜਾ ਰਿਹਾ ਸੀ। ਅਸ਼ਲੀਲਤਾ ਸਿਰਫ ਔਰਤ ਦੇ ਸਰੀਰ ਵਿੱਚ ਹੈ, ਇਹ ਸਾਡਾ ਸਮਾਜ ਤੈਅ ਕਰ ਚੁੱਕਾ ਹੈ। ਕਾਨੂੰਨ ਵਗੈਰਾ ਵਾਲਾ ਕੰਮ ਬੇਕਾਰ ਹੈ, ਇਹ ਵੀ ਸਾਡਾ ਸਮਾਜ ਤੈਅ ਕਰ ਚੁੱਕਾ ਹੈ। ਕਿਸੇ ਨੂੰ ਹੈਡਲਾਈਨ ਵਿੱਚ ਨਿਹੰਗ ਸ਼ਬਦ ਵਰਤਣ ਉੱਤੇ ਆਪੱਤੀ ਹੈ। ਕੋਈ ਇਸ ਨੂੰ ਨਿਹੰਗਾਂ ਦੀ ਸਮਾਜਿਕ ਡਿਊਟੀ, ਕੋਈ ਮਜਬੂਰੀ, ਕੋਈ ਠੇਕੇਦਾਰੀ ਆਖ ਰਿਹਾ ਹੈ। ਵੈਸੇ ਜ਼ਮਾਨਾ ਠੇਕੇਦਾਰੀ ਦਾ ਹੈ। ਜੇਕਰ ਸ਼ਹਿਰਾਂ ਨੂੰ ਵਸਾਉਣ, ਬੱਚੇ ਪੜ੍ਹਾਉਣ, ਪਾਸਪੋਰਟ ਬਣਾਉਣ, ਸਰਕਾਰੀ ਅਦਾਰੇ ਚਲਾਉਣ ਦਾ ਕੰਮ ਠੇਕੇ ਉੱਤੇ ਹੈ, ਤਾਂ ਸਰਕਾਰ ਨੂੰ ਕਾਨੂੰਨ ਵਾਲਾ ਕੰਮ ਵੀ ਆਫੀਸ਼ੀਅਲੀ ਵਿਸਾਰ ਦੇਣਾ ਚਾਹੀਦਾ ਹੈ। ਠੇਕੇਦਾਰ ਤਾਂ ਆਪਣੀ ਦਾਅਵੇਦਾਰੀ ਲਗਾਤਾਰ ਪੇਸ਼ ਕਰ ਰਹੇ ਨੇ ਕਿ ਅਸੀਂ ਇਹ ਵੀ ਸਾਂਭ ਲਵਾਂਗੇ, ਤੁਸੀਂ ਸਾਡੇ ਹੱਥ ਦਿਓ। ਅਸੀਂ ਨਹੀਂ ਮੰਗਦੇ ਵੀ ਤੁਸੀਂ ਪੁਲਿਸ ਬਿਹਤਰ ਕਰੋ, ਜਸਟਿਸ ਸਿਸਟਮ ਬੈਟਰ ਕਰੋ, ਸਾਡੇ ਵੱਲ ਕਰੋ, ਅਸੀਂ ਕਰ ਦਿਆਂਗੇ। ਅੱਜ ਠਰਕੀ ਗੱਲਾਂ ਕਰਕੇ ਕਤਲ ਹੋਇਆ ਹੈ, ਕੱਲ ਨੂੰ ਸਲੀਵਲੈਸ ਕੱਪੜਿਆਂ ਤੇ ਗੱਲ ਆ ਜਾਏਗੀ। ਫਿਰ ਕਹਿਣਗੇ ਸਿਰ ਉੱਤੇ ਚੁੰਨੀ ਨਹੀਂ ਜੇ ਕੀਤੀ, ਸੋਧਾ ਲਾ ਦਿੱਤਾ। ਫਿਰ ਕਹਿਣਗੇ ਔਰਤ ਜਾਂ ਤਾਂ ਦੇਵੀ ਹੈ ਜਾਂ ਕੁਝ ਵੀ ਨਹੀਂ। ਤਾਲਿਬਾਨ ਦਾ ਨਾਮ ਲੈਣ ਦੀ, ਪਾਕਿਸਤਾਨ ਵਿੱਚ ਹਾਲ ਹੀ ਵਿੱਚ ਇੱਕ ਹੋਏ ਕਤਲ ਦੀ, ਕੰਦੀਲ ਬਲੋਚ ਵਾਲੇ ਕੇਸ ਦੇ ਜ਼ਿਕਰ ਦੀ ਲੋੜ ਨਹੀਂ। ਗੂਗਲ ਕਰ ਲਿਓ ਉਹਨੂੰ। ਵੈਸੇ ਆਪਣੇ ਲੁਧਿਆਣੇ ਹੀ ਮੁੜ ਇੱਜ਼ਤ ਦਾ ਰੱਖ ਵਾਲੇ ਪੋਸਟਰ ਲੱਗ ਗਏ ਨੇ, ਫਿਰ ਲੱਗ ਜਾਣਗੇ, ਜਿੰਨੀ ਵਾਰੀ ਹੋਏਗਾ ਲੱਗਣਗੇ। ਜਿਹੜਾ ਇਸ ਦੇ ਖਿਲਾਫ ਬੋਲੇਗਾ ਉਸ ਨੂੰ ਮਾਂ ਭੈਣ ਦੀ ਗਾਲ ਸੁਣੇਗੀ। ਆਖਿਰ ਮਸਲਾ ਔਰਤਾਂ ਦਾ ਹੈ, ਸੋ ਗਾਲ ਵਰਨੀ ਵੀ ਔਰਤਾਂ ਦਾ ਹਵਾਲਾ ਦੇ ਕੇ ਹੀ ਹੋਣੀ ਹੈ। ਮਸਲਾ ਐਡਾ ਵੱਡਾ ਬਣ ਜਾਵੇਗਾ ਕਿ ਸਿਆਸਤ ਵਿੱਚ ਆਹੀ ਧਮਕੇਗਾ। ਸਿਆਸਤ ਹਮੇਸ਼ਾ ਇੱਕ ਕਦਮ ਪਿੱਛੇ ਜੋ ਰਹਿੰਦੀ ਹੈ। ਇਹ ਨਹੀਂ ਕਿ ਜੀ ਬਿਹਤਰ ਕਾਨੂੰਨ ਵਿਵਸਥਾ ਮੰਗਣੀ ਚਾਹੀਦੀ ਹੈ ਕਿ ਭਾਵਨਾਵਾਂ ਪਿੱਛੇ ਕਤਲ ਵੀ ਕਤਲ ਹੀ ਹੈ। ਭਾਵਨਾਵਾਂ ਕਿਸ ਦੀਆਂ ਜ਼ਿਆਦਾ ਜ਼ਰੂਰੀ ਨੇ? ਇਸ ਇੰਸਟਾਗ੍ਰਾਮਰ ਦੀਆਂ ਟਿਚਰਾਂ ਵੇਖਣ ਵਾਲਿਆਂ ਦੀਆਂ ਭਾਵਨਾਵਾਂ ਆਹਤ ਹੋ ਸਕਦੀਆਂ ਨੇ ਕਿ ਨਹੀਂ? ਸਿਆਸੀ ਮੁੱਦਾ ਇਹ ਬਣੇਗਾ ਕਿ ਸਾਨੂੰ ਸੋਸ਼ਲ ਮੀਡੀਆ ਉੱਪਰ ਲਗਾਮ ਲਗਾਉਣ ਦੀ ਲੋੜ ਹੈ। ਆਖੇ ਸਾਡੇ ਬੱਚਿਆਂ ਸਾਹਮਣੇ ਇਹ ਕੀ ਨਗੇਜ ਪਰੋਸਿਆ ਜਾ ਰਿਹਾ ਹੈ। ਹਰ ਤਰ੍ਹਾਂ ਦੇ ਮਾਪੇ ਆਪਣੇ ਬੱਚੇ ਪਾਲਣ ਦੀ ਠੇਕੇਦਾਰੀ ਸਰਕਾਰ ਨੂੰ ਦੇ ਦੇਣਗੇ। ਸਰਕਾਰ ਆਪਣਾ ਕੰਮ ਸੋਧੇਦਾਰਾਂ ਨੂੰ ਆਊਟਸੋਰਸ ਕਰ ਦੇਵੇਗੀ। ਸੋਸ਼ਲ ਮੀਡੀਆ ਦੇ ਮਾਲਕ ਆਪੇ ਵੇਖ ਲੈਣ, ਉਹਨਾਂ ਦਾ ਕੰਮ ਚੱਲਦਾ ਰਹੇਗਾ। ਚੰਗਾ ਹੈ, ਸੜਕਾਂ ਨਾਲੀਆਂ ਨਾ ਬਣਨਾ, ਸਾਡੇ ਮੁੰਡੇ ਕੁੜੀਆਂ ਦਾ ਨੌਕਰੀਆਂ ਨਾ ਮਿਲਣ ਕਰਕੇ ਹੁੰਦਾ ਮਾਨਸਿਕ ਵਿਕਾਰ, ਨਵੀਆਂ ਕਲੋਨੀਆਂ ਦੇ ਪਲਾਨ ਲੀਕ ਕਰਕੇ ਲੀਡਰਾਂ ਦੇ ਰਿਸ਼ਤੇਦਾਰਾਂ ਵੱਲੋਂ ਇਹਨਾਂ ਵਿੱਚ ਪਲਾਟਾਂ ਮਕਾਨਾਂ ਦੀ ਅੰਨ੍ਹੇਵਾਹ ਖੇਡ, ਨਸ਼ਿਆਂ ਵਿੱਚ ਫਸੇ ਨੌਜਵਾਨਾਂ ਦੀਆਂ ਫੈਮਲੀਆਂ ਦੀ ਤੜਫਣ, ਇਹ ਸਭ ਫਿਲਹਾਲ ਪੋਸਟਰ ਲਗਾ ਕੇ ਸਾਹਮਣਾ ਪੈਂਦਾ ਸੀ। ਹੋਰਡਿੰਗ ਫਲੈਕਸ ਲਗਾ ਕੇ ਯੁੱਧ ਵਗੈਰਾ ਲੜਨੇ ਪੈਂਦੇ ਸੀ। ਹੁਣ ਹਰੇਕ ਗੱਲ ਉੱਤੇ ਸੋਸ਼ਲ ਮੀਡੀਆ ਨੂੰ ਗਾਲਾਂ ਕੱਢ ਕੇ ਸਰਕਾਰ ਤੇ ਉਸ ਦੀ ਜਨਤਾ, ਇਹਨਾਂ ਵਿਚਾਲੇ ਸਾਂਝ ਬਣ ਜਾਵੇਗੀ। ਕਹਿਣਗੇ ਮੋਬਾਈਲ ਵਿੱਚ ਨਾ ਵੜੋ ਤਾਂ ਸਭ ਠੀਕ ਹੈ। ਸਮਾਰਟਫੋਨ ਨੇ ਸੱਭਿਆਚਾਰ ਵਿਗਾੜ ਦਿੱਤਾ। ਸਮਾਰਟਫੋਨ ਦੇ ਆਉਣ ਤੋਂ ਪਹਿਲਾਂ ਬਿਲਕੁਲ ਠੀਕ ਸੀ। ਮੇਰੇ ਵਰਗੇ ਬਹੁਤੇ ਸਿਆਣੇ ਇਸ ਨੂੰ ਇਸ ਤਰ੍ਹਾਂ ਵੀ ਐਨਾਲਾਈਜ਼ ਕਰਨਗੇ ਕਿ ਵੇਖੋ, ਸਾਰੀ ਦੁਨੀਆ ਵਿੱਚ ਹੀ ਫਿਰਕੂਪੁਣਾ ਕੱਟੜਪੰਥੀ ਲੀਡਰ ਉੱਭਰ ਰਹੇ ਨੇ। ਸਾਡੇ ਵਾਲਾ ਪਰਮ ਮਨੁੱਖ ਹੋਵੇ, ਇਟਲੀ ਦੀ ਜੋਰਜੀਆ ਮੈਲੋਨੀ ਹੋਵੇ, ਅਮਰੀਕਾ ਦਾ ਟਰੰਪ, ਮਸਕ ਹੋਣ, ਸੱਭਿਆਚਾਰ ਤੇ ਧਰਮ ਦੇ ਨਾਮ ਦੀ ਦੁਰਵਰਤੋਂ ਵੱਧ ਰਹੀ ਹੈ ਪੂਰੀ ਦੁਨੀਆ ਵਿੱਚ। ਅਖੇ ਪੰਜਾਬ ਵਿੱਚ ਤਾਂ ਬਾਕੀ ਦੁਨੀਆ, ਖਾਸ ਤੌਰ ਤੇ ਹਿੰਦੁਸਤਾਨ ਵਿੱਚ ਵੱਧਦੇ ਹਿੰਦੂਤਵਵਾਦ ਦਾ ਰਿਐਕਸ਼ਨ ਹੋ ਰਿਹਾ ਜੀ, ਇਹ ਤਾਂ ਲਾਜ਼ਮੀ ਹੈ। ਪਰ ਇਹਨਾਂ ਵਿਸ਼ਲੇਸ਼ਣਾਂ ਦੇ ਮੂੰਹ ਉੱਤੇ ਚਪੇੜ ਉਦੋਂ ਵੱਜਦੀ ਹੈ ਜਦੋਂ ਹਿੰਦੂਤਵ ਵਾਲੇ ਪਾਸੇ ਦੇ ਠੇਕੇਦਾਰ ਵੀ ਕਹਿੰਦੇ ਨੇ ਇਹਨੇ ਠੀਕ ਕੀਤਾ,
ਕਤਲ ਜਾਇਜ਼ ਹੈ। ਪਾਕਿਸਤਾਨ ਨੂੰ ਪੰਜਾਬੀਅਤ ਦਾ ਨਾਮ ਲੈ ਕੇ ਵੀ ਕੋਈ ਠੇਕੇਦਾਰ ਕਹਿੰਦੇ ਨੇ ਇਹਨੇ ਠੀਕ ਕੀਤਾ, ਸਾਡਾ ਸੱਭਿਆਚਾਰ ਸਾਂਝਾ ਹੈ, ਇਹ ਕੁੜੀ ਵਿਗਾੜ ਰਹੀ ਸੀ, ਠੀਕ ਕੀਤਾ। ਆਖਰ ਇਹ ਫਿਰਕੂਪੁਣਾ ਸਮਾਜ ਨੂੰ ਕੰਟਰੋਲ ਕਰਨ ਦੀ ਚਾਹਤ ਮੂਲ ਰੂਪ ਵਿੱਚ ਠੇਕੇਦਾਰੀ ਹੈ। ਠੇਕਾ ਫਿਰ ਭਾਵੇਂ ਇਸ ਵੇਲੇ ਕੋਈ ਲਵੇ, ਕਿਸੇ ਹੋਰ ਵੇਲੇ ਕੋਈ ਹੋਰ ਲਵੇ, ਪਰ ਠੇਕੇਦਾਰੀ ਵਾਲਾ ਸਿਸਟਮ ਸਭ ਨੂੰ ਪਿਆਰਾ ਹੈ। ਹੁਣ ਮੈਨੂੰ ਕਹੋਗੇ ਕਿ ਤੂੰ ਦੱਸ ਫਿਰ ਅਸ਼ਲੀਲ ਜਨਾਨੀ ਦਾ ਕੀ ਕਰੀਏ? ਮੈਂ ਕਹਾਂਗਾ ਅੱਖਾਂ ਪਰੇ ਕਰ ਲਵੋ, ਉਸ ਦੇ ਮੁਕਾਬਲੇ ਕੋਈ ਚੰਗਾ ਕੰਟੈਂਟ ਤੁਸੀਂ ਬਣਾ ਲਵੋ, ਪ੍ਰਮੋਟ ਕਰ ਲਵੋ, ਵੇਖੋ ਲੋਕੀ ਵੇਖ ਲੈਣਗੇ। ਆਪਦੇ ਕੋਲੋਂ ਨਹੀਂ ਬਣਦਾ ਤਾਂ ਇੰਨਾ ਪਿਆ ਹੈ, ਆਪਦੀ ਟਾਈਮਲਾਈਨ ਤੇ ਪਾਈ ਜਾਓ, ਲੋਕਾਂ ਨੂੰ ਵਿਖਾਈ ਜਾਓ। ਫਿਰ ਅਗਲੀ ਗੱਲ ਤੁਸੀਂ ਮੈਨੂੰ ਕਹੋਗੇ ਆਪਣੀ ਭੈਣ, ਮਾਂ, ਜਨਾਨੀ ਨੂੰ ਵੀ ਇਹੋ ਜਿਹਾ ਕੰਮ ਕਰਨ ਦੇਵੇਂਗਾ। ਮੈਂ ਕਹਾਂਗਾ ਮੈਂ ਉਹਨਾਂ ਦਾ ਮਾਲਕ ਨਹੀਂ, ਚੰਗਾ ਮਾੜਾ ਉਹ ਆਪੇ ਕਰਨਗੇ। ਮੇਰੀ ਪਸੰਦ ਨਾ ਪਸੰਦ, ਉਹਨਾਂ ਦਾ ਵਿਹਾਰ, ਇਹ ਸਭ ਕਿਸੇ ਨੂੰ ਕਤਲ ਕਰਨ ਦਾ ਅਧਿਕਾਰ ਨਹੀਂ ਦਿੰਦਾ। ਮੈਂ ਰਿਸ਼ਤਾ ਤੋੜ ਲਵਾਂ, ਨਾਲ ਨਾ ਦਿਖਾਂ, ਵਰਤਣਾ ਛੱਡ ਦਿਆਂ, ਸੰਨਿਆਸ ਲੈ ਲਵਾਂ, ਇਹ ਮੇਰੀ ਮਰਜ਼ੀ। ਪਰ ਆਪਾਂ ਜ਼ਰਾ ਸਿੱਧੇ ਹੋ ਕੇ ਨਾ ਇੱਕ ਹੋਰ ਗੱਲ ਕਰਦੇ ਹਾਂ। ਅਸ਼ਲੀਲ ਹੁੰਦਾ ਕੀ ਹੈ? ਕੱਲ ਨੂੰ ਜੇ ਕਿਸੇ ਨੇ ਤੁਹਾਡੀ ਫੁਕਰੀ ਮਰਦਾਨਗੀ, ਡੋਲੇ ਫੜਕਾਉਣ ਨੂੰ, ਮੁੱਛ ਐਂ ਕਰਨ ਨੂੰ, ਭਾਬੀਆਂ ਵਾਲਾ ਕੰਟੈਂਟ ਵੇਖਣ ਨੂੰ ਅਸ਼ਲੀਲ ਆ ਕੇ ਗਾਟਾ ਵੱਢ ਦਿੱਤਾ ਤਾਂ ਕੀ ਕਰੋਗੇ? ਜੇ ਕਿਸੇ ਨੇ ਕਿਹਾ ਤਸੀਲੇ ਆਏ ਬੰਦੇ ਤੋਂ ਪੈਸਾ ਲੈਣਾ ਅਸ਼ਲੀਲ ਹੈ ਤਾਂ ਕਿੰਨੇ ਕੁ ਤਹਿਸੀਲਦਾਰਾਂ ਨੂੰ ਸਾਂਭਦੇ ਫਿਰੋਗੇ? ਜੇ ਕਿਸੇ ਨੇ ਕਿਹਾ ਕਿ ਕੁੜੀਆਂ ਸਕੂਲ ਜਾ ਕੇ ਡਾਂਸ ਕਰਦੀਆਂ ਨੇ, ਹਟਾ ਲਵੋਗੇ ਸਕੂਲੋਂ? ਹੁਣ AI ਵਰਤ ਕੇ ਅਸਲੀ ਲੱਗਦੀਆਂ ਕੁੜੀਆਂ ਦੇ ਨਕਲੀ ਠਰਕੀ ਵੀਡੀਓ ਵੀ ਇੰਸਟਾਗ੍ਰਾਮ ਉੱਤੇ ਪਾ ਰਿਹਾ ਹੈ ਕੋਈ। ਕੀ ਪਤਾ ਕਿੱਥੇ ਬੈਠਾ ਹੈ? ਕਿਹਨੂੰ ਮਾਰੋਗੇ? ਵੇਖਣ ਵਾਲੇ ਨੂੰ, ਕੰਪਿਊਟਰ ਨੂੰ, ਇੰਟਰਨੈਟ ਦੀਆਂ ਤਰੰਗਾਂ ਨੂੰ? ਹੋਰ ਅੱਗੇ ਜੇ ਕਿਸੇ ਨੇ ਕਿਹਾ ਝੂਠੇ ਵਾਅਦੇ ਕਰਕੇ ਪਾਵਰ ਵਿੱਚ ਆਉਣਾ ਅਸ਼ਲੀਲ ਹੈ, ਫਿਰ ਤਲਾਕ ਅਸ਼ਲੀਲ ਹੈ, ਫਿਰ ਦੁਬਾਰਾ ਵਿਆਹ ਕਰਾਉਣਾ ਅਸ਼ਲੀਲ ਹੈ, ਫਿਰ ਟਿੰਡਰ ਵਰਗੀਆਂ ਐਪਾਂ ਉੱਤੇ ਹਾਣ ਦੀਆਂ ਕੁੜੀਆਂ ਨਾਲ ਗੱਲਾਂ ਮਾਰਨੀਆਂ ਅਸ਼ਲੀਲ ਨੇ, ਇਹ ਤਾਂ ਕੌਣ ਕਰ ਰਿਹਾ ਹੈ? ਇਸ ਹਿਸਾਬ ਨਾਲ ਹੀ ਅਸ਼ਲੀਲ ਹੈ ਕਿ ਨਹੀਂ? ਸੁਰਖੀ ਲਾਉਣਾ ਅਸ਼ਲੀਲ ਹੈ, ਵਾਲ ਕਟਾਉਣਾ ਅਸ਼ਲੀਲ ਹੈ, ਆਈਸਕ੍ਰੀਮ ਨੂੰ ਚੂਪ ਕੇ ਖਾਣਾ ਅਸ਼ਲੀਲ ਹੈ। ਆਖਿਰ ਨਜ਼ਰ ਤੇ ਇਨਸਾਨੀ ਕਲਪਨਾ ਦਾ ਕੀ ਪਤਾ ਕਦੋਂ ਅਸ਼ਲੀਲ ਹੋ ਜਾਵੇ? ਇਸ ਸਭ ਦੀ ਸਜ਼ਾ ਇੱਕੋ ਹੋ ਗਈ। ਫਿਰ ਸੱਭਿਆਚਾਰ ਵਿੱਚ ਬਹੁਤ ਕੁਝ ਆਉਂਦਾ ਹੈ, ਇਹ ਵਗਦਾ ਪਾਣੀ ਹੈ। ਸਮਾਜ ਵਿੱਚ ਵੀ ਸਭ ਕੁਝ ਹੁੰਦਾ ਹੈ, ਅੱਗੇ ਵੀ ਰਹੇਗਾ। ਜਿਹਨੂੰ ਅਸੀਂ ਬੁਰਾ ਸਮਝਦੇ ਹਾਂ ਉਸ ਦੇ ਸਾਹਮਣੇ ਚੰਗਿਆਈ ਦੀ ਲੀਕ ਉਸ ਤੋਂ ਕਿੱਡੀ ਕੁ ਵੱਡੀ ਮਾਰਦੇ ਹਾਂ। ਕਿਸੇ ਨੇ ਹੱਥੇ ਦੇ ਕਤਲ ਨੂੰ ਮਾੜਾ ਸਮਝਦੇ ਹਾਂ ਜਾਂ ਕਾਤਲ ਦੇ ਹਿਸਾਬ ਨਾਲ ਵਿਚਾਰ ਬਦਲ ਲੈਂਦੇ ਹਾਂ। ਕਿਸੇ ਡਬਲ ਮੀਨਿੰਗ ਚੁਟਕਲੇ ਉੱਤੇ ਹੱਸਣ ਹਸਾਉਣ ਵਾਲਾ, ਆਪਣੇ ਫੋਨ ਉੱਤੇ ਪੌਰਨ ਵੇਖ ਕੇ ਦਿਲ ਖੁਸ਼ ਕਰਨ ਵਾਲਾ ਕੀ ਸੱਭਿਆਚਾਰ ਦਾ ਮੂਲ ਪ੍ਰਤੀਕ ਹੈ ਕਿ ਉਹ ਜਿਹੜਾ ਇਨਸਾਨੀ ਜ਼ਿੰਦਗੀ ਨੂੰ ਹੀ ਕੁਝ ਨਹੀਂ ਸਮਝਦਾ? ਜ਼ਬਰਦਸਤੀ ਨਾਲ ਸੱਭਿਆਚਾਰ ਨਾਮ ਦੀ ਇਹ ਸ਼ੈ ਨਾ ਬਦਲੀ ਹੈ ਨਾ ਬਦਲ ਸਕਦੀ ਹੈ। ਲਗਾਤਾਰ ਚੀਜ਼ਾਂ ਆਉਂਦੀਆਂ ਨੇ, ਭਾਵੇਂ ਕੋਈ ਨਵਾਂ ਸੰਗੀਤ ਹੋਵੇ, ਭਾਵੇਂ ਕੋਈ ਨਵਾਂ ਧਰਮ ਆਵੇ ਜੋ ਪਹਿਲਾਂ ਦੀਆਂ ਰੀਤਾਂ ਨੂੰ ਭੰਨੇ, ਜਾਂ ਭਾਵੇਂ ਅਸ਼ਲੀਲਤਾ ਦੀ ਨਿੱਤ ਨਵੀਂ ਪਰਿਭਾਸ਼ਾ। ਖਤਰਾ ਤਾਂ ਸਮੇਂ ਦੀ ਠੇਕੇਦਾਰੀ ਨੂੰ ਆਉਂਦਾ ਹੈ, ਉਸੇ ਨੂੰ ਬਚਾਉਣਾ ਪੈਂਦਾ ਹੈ। ਤੁਸੀਂ ਵੈਸੇ ਬਚੇ ਰਹੋ, ਚੈੱਕ ਕਰਿਓ ਕਿਹਨੂੰ ਫੋਲੋ ਕਰਦੇ ਹੋ। ਚਲੋ ਲਾਈਕ ਲੂਇਕ ਕਰ ਲਿਆ ਕਰੋ, ਪਰ ਜਦੋਂ ਕੋਈ ਤੁਹਾਡੇ ਫੇਵਰੇਟ ਇਨਫਲੂਐਂਸਰ ਨੂੰ ਜਾਂ ਫਿਰ ਤੁਹਾਡੀ ਫੇਵਰੇਟ ਇਨਫਲੂਐਂਸਰ ਨੂੰ ਮਾਰ ਦੇਵੇ ਨਾ, ਤਾਂ ਫਟਾਫਟ ਕਿਹੋ ਮੈਂ ਤਾਂ ਸੱਭਿਆਚਾਰ ਦੀ ਨਿਗਰਾਨੀ ਲਈ ਵੇਖ ਰਿਹਾ ਸੀ।